सोनिहाल सारे दर्शकों नूं प्यार भरी सत श्री अकाल। मैं ते साथी अर्जुन शर्मा जी फिर पेश हां नवी नवेकली गलबात लैके। शर्मा जी, अज की गलबात जिहड़ा विशा, मैनूं लगदा कि तीन चार दिन पहले एक जलंधर दे विच नकोदर चौक एक अगर देखा जाए तो बड़ी वड्डी घटना वापरी। उत्थे डॉक्टर बी आर अंबेदकर संविधान निर्माता जिन्हां नूं कह के असी सन्मान दिंदे आ, सब संविधान दे निर्माता ने और उन्हां दा लागू संविधान ही सारे देश मान रहा किसी जात पात के ऊंच नीच के भेदभाव तो बगैर। पर जदों उत्थे कुछ सियासी पार्टियां दे लोग जांदे ने और जांदे ने उन्हां नूं शरदा सुमन भेट करन लई कि शरदा दे फुल भेट करिए, उन्हां दा उत्थे बुत लगा होया, बुत दे सन्मान कर। पर उत्थे हूटिंग हुंदी है कुछ खास सियासी तरह, खास तौर पर अकाली दल बादल दे प्रधान सुखबीर सिंह बादल उत्थे पहुँचते और बीजेपी के जिहड़े लीडर पहुँचते उन्होंने भी हूटिंग हुंदी है, उन्होंने वापस जाओ दे नारे लगते हैं। किवें देखते हो सारे घटना चक्कर? डॉक्टर बी आर अंबेडकर जी बहुत गरीब परिवार तो बिलोंग करते थे और बहुत जीवन दे विच उन्होंने कष्ट भी देखे, समाज दे विच हो रही विकरे वाली भावना भी देखी, गैर बराबरी का व्यवहार देखा, सब कुछ देखा और उहदे चलदे होए उन्होंने जिहड़े विचार सी, उन्होंने दा सोचण दा समझण दा तौर तरीका सी जी, उहदे विचों जो कुछ निकलिया वह हीरे दे हीरे दी खान वर्गा साबित होया जी। और इस देश नूं इह माण है कि उन्होंने साढ़े संविधान की रचना की। अज पूरे देश के हर नागरिक को किसी भी वर्ग धर्म जात दे रही पूरे देश के नागरिकों लिए उस संविधान जिहड़ा है वह चानण नूं नाल है जी और वह साढ़े राह दिखाने वास्ते है और सारा जो देश का कार्यकाल है जी, जो देश की कारगुजारी है सारी उस संविधान के आले दुआले ही घूमती है जी। इस करके वो किसी एक वर्ग विशेष के नायक नहीं हो सकते, वो सारे देश के नायक जी। और अगर कोई वर्ग विशेष या कोई छोटा मोटा सियासी दल या कुछ समाज के कुछ खास सोच वाले लोग इस तरह की हरकत करते हैं जी कि उन्हों का मान सम्मान करने वाले आया दुत्कारते हैं या हूटिंग करते हैं या उन्होंने वापस जाने लिए कहते हैं जी, तो ये साढ़े पंजाब के कल्चर नाल भी शूट नहीं करता, क्योंकि साढ़े तो कहते हैं ना कि घर आया अम्मा जाया, दुश्मन भी घर आए तो असं स्वागत करते हैं जी जी। इस किस्म का वर्तारा करने वाले जो लोग हैं उन्होंने सोच अच्छी नहीं है और ये समाज जोड़ा है अज इस तरह की सोच ना चल भी नहीं सकता। और अच्छे मैं जे तुहानू ठीक लगे तो दसना भी चाहवागा जी कि अंबेडकर शब्द जोड़ा है जी जी वो एक ब्राह्मण का टाइटल है, महाराष्ट्रीयन ब्राह्मण जोड़े ना जी उन्होंने नाम के नाल कर लगता है जी, तेंदुलकर, गावस्कर, ठीक है ना, वेंगसरकर, ठीक है ना, उस तरह अंबेडकर जी। और ये हिस्ट्री दसदी है जी कि उस बच्चा जरा डॉक्टर भीम राव सी उन्होंने योग्यता देखते हुए उन्होंने एक करंट देखा और एक ब्राह्मण परिवार ने उन्होंने शिक्षा दीक्षा दिलाई और ईवन कि अपना टाइटल भी दिता जी और उन्होंने टाइटल स्वीकार किया। डॉक्टर भीम राव अंबेडकर जोड़े है उन्होंने मन से ऐसी कोई भावना नहीं सी, जे वो ऐसी भावना रखते होंगे या उन्होंने मन च कोई जाति पाति लैके विशेष तरह की कोई गल होंगी तो शायद वो टाइटल भी स्वीकार न करते। मैं तुम कहना चाहते भी कि ना कि बेशक समाज की जी जाति प्रथा से कारण उन्होंने परेशान जरूर होना पाया पर उन्हां दे मन दे विच अखीर तक भी कदे भी जात पात दे उत्ते उन्हां दे मन च किसे प्रति नफरत नहीं सी। उन्हां दी सोच ये सी कि जिहड़े दबे कुचले लोग है जी उन्हां नूं बराबरी का न्याय मिलना चाहिए, ये कोई बुरी गल नहीं है जी जी। और समाज के किसी दूजे वर्ग नाल या वर्ण दे नाल उन्हां दा कोई मतभेद होवे ऐसा कितें भी नहीं नजर आता। मेरे घर दे विच उन्हां दीआं लिखियां हुई जिहड़ियां उन्हां दी जीवनी है उहदीआं पंज सेंचियां पईआं ने जी और मेरे बहुत ही प्यारे दोस्त अजय कुमार ने वह मैं प्रोवाइड कराइया अपनी मिट्टी के संपादक ने जी जी, तो वह पढ़ के पता लगता है कि डॉक्टर डॉक्टर साहब का कि व्यक्तित्व वड्डा सी और कि सोच वड्डी सी उन्होंने। हाँ जी, तो मैं समझता भी इस किस्म की जी घटना है जी वो
ਡਾਕਟਰ ਸਾਹਿਬ ਦਾ ਆਦਰ ਸਤਿਕਾਰ ਦੇਣ ਆਏ ਜਿਹੜੇ ਲੋਕ ਹੈ ਉਹਨਾਂ ਨੂੰ ਵਾਪਸ ਜਾਣ ਲਈ ਕਹਿਣ ਦਾ ਮਤਲਬ ਹੈ ਕਿ ਅਸੀਂ ਉਹਨਾਂ ਦਾ ਸਨਮਾਨ ਜਿਹੜਾ ਹੋ ਰਿਹਾ ਉਹ 'ਚ ਵਿਘਨ ਪਾ ਰਹੇ ਹਾਂ, ਇਹ ਸੋਚ ਅੱਛੀ ਨਹੀਂ ਹੈ। ਇਹ ਸਮਾਜ ਜਿਹੜੀ ਹੈ ਇਹ ਸਮਾਜ ਨੂੰ ਕੋਈ ਬਹੁਤ ਜ਼ਿਆਦਾ ਅੱਛੀ ਸੇਧ ਦੇਣ ਵਾਲੀ ਨਹੀਂ ਹੈ, ਨਾ ਹੀ ਸਾਡੇ ਪੰਜਾਬ ਦੀ ਕਿਸੇ ਰਾਜ ਦੇ ਉੱਪਰ ਖੜਾ। ਅੱਛਾ ਹੁਣ ਆਪਾਂ ਉਹਦੀ ਗੱਲ ਕਰਦੇ ਹਾਂ ਜੀ, ਜੋ ਘਟਨਾ ਚੱਕਰ ਵਾਪਰਿਆ ਸਿਰਫ ਖਾਸ ਤੌਰ 'ਤੇ ਅਕਾਲੀ ਦਲ ਔਰ ਬੀਜੇਪੀ ਨੂੰ ਹੀ ਵਾਪਸ ਜਾਣ ਲਈ ਕਿਉਂ ਆਖਿਆ ਗਿਆ? ਕਾਂਗਰਸ ਦੇ ਜਾਂ ਬਹੁਜਨ ਸਮਾਜ ਪਾਰਟੀ ਦੇ ਹੋਰ ਵੀ ਸਿਆਸੀ ਪਾਰਟੀਆਂ ਬਹੁਤ ਨੇ ਜਿਹੜੇ ਉਹਨਾਂ ਦੇ ਲੀਡਰ ਨੇ, ਸਮਾਜ ਲੀਡਰ ਨੇ, ਉਹ ਹੋਰ ਕਿਸੇ ਨੂੰ ਨਹੀਂ ਆਖਿਆ ਗਿਆ, ਕੀ ਕਿਵੇਂ ਦੇਖਦੇ ਸੀ? ਇਹ ਆਪਣੇ ਆਪ 'ਚ ਇੱਕ ਭੇਦਭਾਵ ਵਾਲੀ ਗੱਲ ਕਰ ਦਿੱਤੀ ਗਈ ਹੈ। ਠੀਕ ਹੈ ਜੀ, ਕੋਈ ਵੀ ਸਿਆਸੀ ਦਲ ਹੈ ਉਹਦੀ ਕੋਈ ਵੀ ਸੋਚ ਹੋ ਸਕਦੀ ਹੈ, ਉਹਦੇ ਉਹਦੀ ਕੋਈ ਵੀ ਸਟੈਂਡਿੰਗ ਹੋ ਸਕਦੀ ਹੈ, ਉਹਨਾਂ ਦਾ ਕੋਈ ਵੀ ਵਿਚਾਰਧਾਰਾ ਜਾਂ ਉਹਨਾਂ ਦਾ ਕੋਈ ਵੀ ਫਲਸਫਾ ਹੋ ਸਕਦਾ। ਲੇਕਿਨ ਅਗਰ ਇੱਕ ਸਿਆਸੀ ਦਲ ਹੈ ਅਤੇ ਉਹਦੇ ਲੀਡਰ ਜਿਹੜੇ ਆਉਂਦੇ ਹੈ ਉਹਨਾਂ ਨੂੰ ਅਗਰ ਤੁਸੀਂ ਇੱਦਾਂ ਮਤਲਬ ਕਿ ਨਿਸ਼ਾਨਾ ਲਗਾ ਕੇ ਇਹਨੂੰ ਆਉਣ ਦੇਣਾ ਅਤੇ ਇਹਨੂੰ ਨਹੀਂ ਆਉਣ ਦੇਣਾ, ਇਹ ਵੀ ਬਹੁਤ ਬੁਰੀ ਘਟਨਾ ਹੈ ਔਰ ਇਹ ਨਿੰਦਾ ਦਾ ਕੰਮ ਹੈ। ਅੱਛਾ ਉਸ ਮੌਕੇ 'ਤੇ ਜਿਹੜੇ ਸਾਡੇ ਕੋਲ ਵੀਡੀਓਜ਼ ਆਏ ਨੇ, ਅਸੀਂ ਆਪਣੇ ਚੈਨਲ 'ਤੇ ਪਾਏ ਵੀ ਨੇ, ਉਹਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਪ੍ਰਦਰਸ਼ਨਕਾਰੀ ਨੇ ਉਹ ਜਿਹੜੇ ਨਾਰਾ ਲਾਇਆ ਉਹਨਾਂ ਨੇ ਕਿਸੇ ਕਿਸਾਨ ਮਜ਼ਦੂਰ ਏਕਤਾ ਦੀ ਵੀ ਗੱਲ ਕਰਦੇ ਨਜ਼ਰ ਆਏ, ਕਿਸਾਨੀ ਸੰਘਰਸ਼ ਨਾਲ ਜੋੜਦੇ ਨਜ਼ਰ ਆਏ ਆਪਣੇ ਵਿਰੋਧ ਨੂੰ, ਅਤੇ ਇਹਨੂੰ ਉਹਦੇ 'ਚ ਕੀ ਲੱਭਦਾ? ਦੇਖੋ ਗੱਲ ਇੱਦਾਂ ਹੈ ਕਿ ਕਿਸੇ ਵੀ ਸੰਘਰਸ਼ ਦਾ ਆਪਣਾ ਇੱਕ ਇਤਿਹਾਸ ਵੀ ਹੁੰਦਾ ਵਾ, ਇੱਕ ਵਰਤਮਾਨ ਵੀ ਹੁੰਦਾ ਜੀ। ਵਰਤਮਾਨ ਦੇ ਵਿੱਚ ਜਿਹੜਾ ਇਹ ਇਤਿਹਾਸ ਜਿਹੜਾ ਇਹ ਅੰਦੋਲਨ ਚੱਲ ਰਿਹਾ ਜੀ, ਉਹਦੇ ਨਾਂ 'ਤੇ ਵੀ ਬਹੁਤ ਕੁਛ ਹੋ ਰਿਹਾ। ਪਿੱਛੇ ਜੇ ਮੱਲਾਂ ਵਾਲਾ ਦੇ ਵਿੱਚ ਇੱਕ RSS ਦੇ ਬਹੁਤ ਵੱਡੇ ਜਿਹੜੇ ਲੀਡਰ ਸੀ ਉਹ ਕਿਤੇ ਗਏ ਤਾਂ ਉਹਨਾਂ ਦੇ ਮਗਰ ਉਹਨਾਂ ਨੂੰ ਬਗੈਰ ਉਹਨਾਂ ਦਾ ਹਮਲਾ ਕੀਤਾ ਗਿਆ ਜੀ, ਉਹਨਾਂ ਦੀ ਕਾਰ ਦੇ ਸ਼ੀਸ਼ੇ ਭੰਨੇ ਗਏ। ਠੀਕ ਹੈ ਨਾ, ਇਹ ਇੱਕ ਵਰਤਾਰਾ ਜਿਹੜਾ ਵਾ ਇਹ ਸਾਡੇ ਪੰਜਾਬੀ ਕਲਚਰ ਦਾ ਬਹੁਤ ਗੰਦਾ ਫੇਸ ਦਿਖਾਉਂਦਾ। ਸਾਡੇ ਪੰਜਾਬੀ ਕਲਚਰ ਦੇ ਵਿੱਚ ਐਸਾ ਕੁਛ ਨਹੀਂ ਹੈ ਕਿ ਅਸੀਂ ਕਿਸੇ ਆਉਣ ਵਾਲੇ ਬੰਦੇ ਨੂੰ, ਪਿੰਡ ਆਏ ਬੰਦੇ ਨੂੰ, ਸ਼ਹਿਰ ਆਏ ਬੰਦੇ ਨੂੰ ਇਸ ਤਰੀਕੇ ਨਾਲ ਦੁਰਕਾਰੀਏ ਜਾਂ ਇਸ ਤਰੀਕੇ ਨਾਲ ਬੇਇੱਜ਼ਤ ਕਰੀਏ, ਇਹ ਆਪਣੇ ਆਪ 'ਚ ਬਹੁਤ ਘਟੀਆ ਗੱਲ ਹੈ। ਔਰ ਠੀਕ ਹੈ ਕਿਸਾਨ ਸੰਘਰਸ਼ ਕਰ ਰਹੇ ਲੋਕ ਉਹਨਾਂ ਦੇ ਜਿਹੜੇ ਹੈ ਬੈਠੇ ਹੈ ਔਰ ਜਿਹੜੇ ਘਰ ਬੈਠੇ ਆ ਉਹ ਵੀ ਉਹਨਾਂ ਦਾ ਸਮਰਥਨ ਕਰਦੇ ਆ, ਪਰ ਉਹਨਾਂ ਦੇ ਮੁੱਦੇ ਜਿਹੜੇ ਹੈ ਉਹਨਾਂ ਮੁੱਦਿਆਂ ਦੇ ਵਿੱਚ ਇਹ ਚੀਜ਼ ਨਹੀਂ ਆ ਸਕਦੀ, ਨਾ ਆਉਣੀ ਚਾਹੀਦੀ ਹੈ ਕਿ ਜੀ ਫਲਾਂ ਪਾਰਟੀ ਦਾ ਬੰਦਾ ਆਵੇ ਤਾਂ ਉਹਨੂੰ ਮਾਰ ਹੀ ਦੇਣਾ ਵੇ ਜਾਂ ਉਹਨੂੰ ਗਾਲਾਂ ਕੱਢਣੀ ਆਵੇ ਜਾਂ ਉਹਦੇ ਬਾਰੇ ਬੁਰਾ ਸ਼ਬਦ ਬੋਲਣਾ। ਇਹ ਇੱਕ ਵਰਤਾਰਾ ਹੈ ਔਰ ਉਹਨੂੰ ਮੈਨੂੰ ਲੱਗਦਾ ਹੈ ਇੱਧਰ ਤੜਕਾ ਲਗਾ ਕੇ ਆਪਣੇ ਆਪ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿਸਾਨ ਅੰਦੋਲਨ ਦਾ ਉਸ ਦਿਨ ਵਾਲੀ ਘਟਨਾ ਦਾ ਕੋਈ ਤਲਕ ਨਹੀਂ ਹੈ ਜੀ। ਅੱਛਾ ਇਹਦੇ 'ਚ ਹੁਣ ਜਿਹੜੀ ਗੱਲ ਇੱਕ ਹੋਰ ਆਉਂਦੀ ਹੈ, ਜਿਵੇਂ ਪਿੱਛੇ ਟਾਵਰ ਟੁੱਟੇ ਨੇ, ਜੋ ਟਾਵਰ ਟੁੱਟੇ ਆ ਉਹ ਜ਼ਰੂਰੀ ਤਾਂ ਨਹੀਂ ਹੈ ਵੀ ਉਹ ਕਿਸੇ ਬੀਜੇਪੀ ਵਾਲਿਆਂ ਦਾ ਨੁਕਸਾਨ ਕਰ ਰਹੇ ਨੇ ਜਾਂ ਕਿਸੇ ਅਕਾਲੀ ਦਲ ਦਾ ਕਰ ਰਹੇ, ਉਹ ਤਾਂ ਟਾਵਰਾਂ ਦੇ ਤਾਂ ਗਾਹਕ ਸਾਡੇ ਵਰਗੇ ਸਾਰੇ ਆਮ ਲੋਕ ਵੀ ਨੇ। ਲੇਕਿਨ ਅੱਜ ਜੇ ਸਾਨੂੰ ਕਾਲ ਕਰਨ 'ਚ ਪਰੇਸ਼ਾਨੀ ਹੋ ਰਹੀ ਹੈ, ਚਾਰ ਚਾਰ ਵਾਰ ਫੋਨ ਮਿਲਾਉਣਾ ਪੈ ਰਿਹਾ, ਇਹਦਾ ਮਤਲਬ ਕਿਤੇ ਨਾ ਕਿਤੇ ਜਿਹੜੇ ਟਾਵਰ ਟੁੱਟੇ ਨੇ ਜਿਹੜੀਆਂ ਉਹ ਕੰਪਨੀਆਂ ਦੇ ਟੁੱਟੇ ਨੇ, ਉਹ ਉਹਨਾਂ ਦਾ ਕੰਪਨੀਆਂ 'ਤੇ ਹਾਲੇ ਘੱਟ ਅਸਰ ਹੈ, ਆਮ ਲੋਕਾਂ 'ਤੇ ਜ਼ਿਆਦਾ ਅਸਰ ਪੈ ਰਿਹਾ। ਸੋ ਇਹ ਚੀਜ਼ਾਂ ਜਿਹੜੀਆਂ ਇਹ ਜਿਹੜੀਆਂ ਇਹ ਕਿਤੇ ਨਾ ਕਿਤੇ ਸਵਾਲ 'ਤੇ ਜ਼ਰੂਰ ਖੜੇ ਕਰਦੇ। ਦੇਖੋ ਜੀ ਗੱਲ ਇਹ ਹੈ ਕਿ ਅੰਦੋਲਨ ਸ਼ਾਂਤਮਈ ਹੋਵੇ ਤਾਂ ਜਨ ਸਮਰਥਨ ਵੱਧਦਾ ਜੀ, ਅੰਦੋਲਨ ਅਸ਼ਾਂਤ ਹੋ ਜਾਏ ਤਾਂ ਲੋਕ ਟੁੱਟ ਜਾਂਦੇ ਜੀ। ਇਹ ਅੱਛਾ ਹੁਣ ਜਿਹੜਾ ਘਟਨਾ ਚੱਕਰ ਹੈ ਇਸ ਤੋਂ ਇਲਾਵਾ ਜਿਹੜੀ ਪੰਜਾਬ ਦੀ ਹੁਣ ਸਿਆਸਤ ਹੈ ਜੀ, ਇਹਨੂੰ ਤੁਸੀਂ ਕਿਵੇਂ ਦੇਖਦੇ ਇਸ ਘਟਨਾ ਚੱਕਰ ਤੋਂ ਬਾਅਦ ਕੀ ਲੱਗਦਾ? ਦੇਖੋ ਜੀ ਇਸ ਖਾਸ ਘਟਨਾ ਚੱਕਰ ਤੋਂ ਬਾਅਦ ਤਾਂ ਸਿਆਸਤ ਦਾ ਕੋਈ ਐਡਾ ਲੰਬਾ ਚੌੜਾ ਵਿਸ਼ਲੇਸ਼ਣ ਨਹੀਂ ਹੋਣ ਵਾਲੀ ਗੱਲ, ਲੇਕਿਨ ਅਦਰਵਾਈਜ਼ ਜਿਹੜੇ ਬਾਕੀ ਕਈ ਘਟਨਾਕ੍ਰਮ ਹੋਏ ਆ ਠੀਕ ਹੈ ਨਾ, ਉਹਨਾਂ ਦੇ ਵਿੱਚ ਹਾਈ ਕੋਰਟ ਤੋਂ ਆਇਆ ਇੱਕ ਫੈਸਲਾ, ਇੱਕ IPS ਦਾ ਅਸਤੀਫਾ ਔਰ ਉਹ ਅਸਤੀਫਾ ਮਨਜ਼ੂਰ ਵੀ ਕਰ ਲਿਆ ਗਿਆ ਜੀ ਜੀ। ਠੀਕ ਹੈ ਜੀ, ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਜਿਹੜੇ ਕਿ ਕਾਂਗਰਸ ਪਾਰਟੀ ਦੇ ਇੱਕ ਵਿਧਾਇਕ ਨੇ, ਪੂਰਵ ਮੰਤਰੀ ਨੇ, ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਿੱਦਾਂ ਦੀਆਂ ਸਿੱਠਣੀਆਂ ਦਿੱਤੀਆਂ ਗਈਆਂ ਵਾ ਕੈਪਟਨ ਅਮਰਿੰਦਰ ਸਿੰਘ ਨੂੰ ਜਾਂ ਕਾਂਗਰਸ ਪਾਰਟੀ ਨੂੰ, ਉਹਦੇ ਨਾਲ ਸਾਰਾ ਜਿਹੜਾ ਸਨੈਰੀਓ ਹੈ ਉਹ ਧਿਆਨ ਮੰਗਦਾ ਜ਼ਰੂਰ ਹੈ ਵੀ ਇਹ ਹੋ ਕੀ ਰਿਹਾ ਜੀ। ਠੀਕ ਹੈ ਨਾ ਜੀ ਜੀ, ਇਸ ਲਈ ਅਸੀਂ ਅਗਰ ਇਸ ਸਟੇਜ ਉੱਪਰ ਇਕੱਲੀ ਇਕੱਲੀ ਪੋਲੀਟੀਕਲ ਪਾਰਟੀ ਦੀ ਸਥਿਤੀ ਦਾ ਵਿਸ਼ਲੇਸ਼ਣ ਕਰੀਏ ਜੀ, ਮੈਂ ਸਮਝਦਾ ਉਹ ਜ਼ਿਆਦਾ ਹਾਂ ਬਿਲਕੁਲ ਬਿਲਕੁਲ ਮੈਂ ਇਹੀ ਇਹੋ ਤੁਹਾਨੂੰ ਪੁੱਛਣਾ ਜੀ, ਇਸ ਘਟਨਾ ਚੱਕਰ ਤੋਂ ਬਾਅਦ ਜਿਹੜੇ ਹੋਰ ਵੀ ਘਟਨਾ ਚੱਕਰ ਤੁਸੀਂ ਦੱਸੇ ਆ ਜੀ ਜੀ, ਕੀ ਲੱਗਦਾ ਪਾਰਟੀਆਂ ਦਾ ਕੀ ਪੋਜੀਸ਼ਨ ਹੈ ਇਸ ਵੇਲੇ, ਇੱਕ ਇੱਕ ਕਰਕੇ ਆਪਾਂ ਗੱਲ ਕਰ ਲਈਏ, ਅਤੇ ਅਕਾਲੀ ਦਲ ਨੂੰ ਪਹਿਲਾਂ ਕਿਵੇਂ ਦੇਖਦੇ ਹੋ? ਸ਼੍ਰੋਮਣੀ ਅਕਾਲੀ ਦਲ ਬਹੁਤ ਸੰਕਟ ਦੀ ਲਪੇਟ 'ਚ ਹੈ। ਦੇਖੋ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਅਸਤੀਫੇ ਤੋਂ ਬਾਅਦ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਸਟੇਟਮੈਂਟ ਆਇਆ ਸੀ ਉਹ ਕਾਫੀ ਹਾਸੋਹੀਣਾ ਸੀ, ਜਿਹਦੇ ਵਿੱਚ ਉਹਨਾਂ ਨੇ ਇਹ ਇਸ ਫੈਸਲੇ ਦਾ ਕੋਰਟ ਦੇ ਫੈਸਲੇ ਦਾ ਸਵਾਗਤ ਕਰਨ ਦੇ ਚੱਕਰ 'ਚ ਆਪਣੇ ਆਪ ਨੂੰ ਐਕਸਪੋਜ਼ ਕਰਕੇ ਦੱਸਦਾ ਹੈ ਕਿ ਇਹ ਸਾਰਾ ਜੋ ਹੋ ਰਿਹਾ ਸੀ ਉਹ ਸਾਡੇ ਕੀਤੇ ਕਿਰਾਏ ਦੇ ਉੱਪਰ ਹੀ ਸਾਰਾ। ਅੱਛਾ ਇੱਥੇ ਸੁਖਬੀਰ ਸਿੰਘ ਬਾਦਲ ਇੱਕ ਹੋਰ ਐਲਾਨ ਕਰਕੇ ਜਾਂਦੇ ਨੇ, ਕਹਿੰਦੇ ਜੀ ਅਗਰ ਸਾਡੀ ਸਰਕਾਰ ਬਣਦੀ ਤਾਂ ਡਿਪਟੀ ਮੁੱਖ ਮੰਤਰੀ ਜਿਹੜਾ
ਉਹ ਦਲਿਤ ਸਮਾਜ ਤੋਂ ਹੋਵੇਗਾ। ਇਹਨੂੰ ਤੁਸੀਂ ਕਿਵੇਂ ਦੇਖਦੇ ਇਸ ਬਿਆਨ ਨੂੰ? ਇਹ ਲੱਗਦਾ ਇਹਦੇ 'ਚ ਗੇਨ ਕਰ ਜਾਣਗੇ ਇਸ ਤਰੀਕੇ ਦੇ ਵਾਅਦੇ ਜਿਹੜੇ ਆ? ਅਕਾਲੀ ਦਲ ਕਾਫੀ ਵਾਰੀ ਕਰਕੇ ਬਿਟਰੇ ਕਰ ਚੁੱਕਾ, ਜਿਹੜੀ ਪਿਛਲੀ ਟਰਮ ਉਹਨਾਂ ਦੀ ਗਈ ਹੈ ਉਹਦੇ 'ਚ ਬੀਜੇਪੀ ਦੇ ਮਨੋਰੰਜਨ ਕਾਲੀਆ ਨੂੰ ਨਾਂ ਲੈ ਕੇ ਕਹਿੰਦਾ ਕਿਹਾ ਗਿਆ ਸੀ ਕਿ ਉਹਨੂੰ ਡਿਪਟੀ ਚੀਫ ਮਿਨਿਸਟਰ ਬਣਾਉਣਾ, ਲੇਕਿਨ ਅੰਤ ਸਮੇਂ ਤੱਕ ਨਹੀਂ ਬਣਾਇਆ ਗਿਆ, ਠੀਕ ਹੈ ਨਾ। ਇਸ ਤਰੀਕੇ ਨਾਲ ਹੋਰ ਵੀ ਕਈ ਐਗਜ਼ੈਂਪਲਸ ਨੇ। ਮੈਂ ਸਮਝਦਾ ਵਾਂ ਇਹ ਸਿਆਸੀ ਗੱਲਬਾਤ ਹੈ ਔਰ ਆਪਣਾ ਸਿਆਸੀ ਆਧਾਰ ਜਿਹੜਾ ਵਾ ਬੜਾ ਖੁਸਦਾ ਜਾ ਰਿਹਾ ਨਾ ਅਕਾਲੀ ਦਲ ਦਾ। ਸੁਖਬੀਰ ਬਾਦਲ ਬਹੁਤ ਕੋਸ਼ਿਸ਼ ਕਰ ਰਹੇ ਨੇ, ਰੈਲੀਆਂ ਕਰ ਰਹੇ ਹੈ, ਕੈਂਡੀਡੇਟਸ ਦੀ ਅਨਾਊਂਸਮੈਂਟਸ ਕਰ ਰਹੇ ਹੈ, ਪਬਲਿਕ ਓਪੀਨੀਅਨ ਆਪਣੇ ਵੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਲੋਕਾਂ ਨਾਲ ਮੇਲ ਜੋਲ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਲੇਕਿਨ 14 ਤਰੀਕ ਨੂੰ ਜਦੋਂ ਵਿਸਾਖੀ ਦੇ ਮੌਕੇ 'ਤੇ ਜੀ ਤਲਵੰਡੀ ਸਾਹਿਬ ਗਏ ਆ, ਉੱਥੇ ਹੂਟਿੰਗ ਹੋ ਗਈ, ਸੰਗਤ ਨੇ ਹੂਟਿੰਗ ਕਰ ਦਿੱਤੀ। ਉਸ ਤੋਂ ਪਹਿਲਾਂ ਜਦੋਂ ਸਰਕਾਰ ਵਿੱਚ ਸੀ ਉਸ ਵੇਲੇ ਵੀ ਬਰਗਾੜੀ ਕਾਂਡ ਨੂੰ ਲੈ ਕੇ ਇੰਨਾ ਜ਼ਿਆਦਾ ਰੌਲਾ ਪਿਆ ਸੀ ਕਿ ਗੁਰਦੁਆਰਾ ਸਾਹਿਬ 'ਚ ਗਏ ਸੀ ਪਰ ਪਿੱਛੇ ਦੀ ਕੰਧ ਤੋੜ ਕੇ ਇਹਨੂੰ ਕੱਢਣਾ ਪਿਆ ਸੀ। ਜਿਹੜਾ ਸੁਖਬੀਰ ਬਾਦਲ ਨੇ ਐਲਾਨ ਕੀਤਾ ਹੈ ਡਿਪਟੀ ਮੁੱਖ ਮੰਤਰੀ ਦਾ, ਇਹਦੇ ਵਿੱਚ ਜਿਹੜਾ ਕਿ ਬੀਜੇਪੀ ਦੇ ਖੇਮੇ 'ਚ ਪਹਿਲੇ ਚਰਚਾ ਚੱਲ ਰਹੀ ਆ, ਉਹ ਭਾਰੀ ਗਏ ਸੀ ਕਿ ਅਸੀਂ ਚਾਹੁੰਦੇ ਵੀ ਦਲਿਤ ਨੂੰ ਕਿਸੇ ਨੂੰ ਮੁੱਖ ਮੰਤਰੀ ਜਿਹੜਾ ਉਹ ਬਣ ਸਕਦਾ ਆ, ਇਹ ਗੱਲ ਕਹੀ ਵੀ ਮੁੱਖ ਮੰਤਰੀ ਬਣ ਸਕਦਾ, ਤੁਹਾਨੂੰ ਲੱਗਦਾ ਇਹ ਉਹਦੇ ਵਿੱਚੋਂ ਨਿਕਲੀ ਹੋਈ ਕਿਤੇ ਗੱਲ ਆ? ਡੈਫੀਨੇਟਲੀ ਡੈਫੀਨੇਟਲੀ, ਸਿਆਸਤਦਾਨ ਲੋਕ ਕੋਈ ਇਹ ਤਾਂ ਹੈ ਨਹੀਂ ਕਿ ਉਹ ਕੋਈ ਵਿਚਾਰ ਜਿਹੜੇ ਉਹਨਾਂ ਦੇ ਹਮੇਸ਼ਾ ਸਾਰੇ ਆਪਣੇ ਆਪਣੇ ਨਵੇਂ ਵਿਚਾਰ ਹੁੰਦੇ ਨੇ ਜਾਂ ਮੌਲਿਕ ਹੁੰਦੇ ਆ, ਉਹ ਇੱਕ ਦੂਜੇ ਵੱਲ ਦੇਖ ਕੇ ਹੀ ਇਹ ਸਾਰਾ ਕੁਛ ਕਰਦੇ ਆ। ਵੀ ਨਾਲ ਦੀ ਦੁਕਾਨ ਵਾਲੇ ਅਗਰ ਸੇਬ 10 ਰੁਪਏ ਕਿਲੋ ਕਰਦੇ ਆ ਤੇ ਉਰਲਾ ਜਿਹੜਾ 15 ਵਜੇ ਦਾ ਸੀ ਉਹ ਵੀ ਕਹਿੰਦਾ ਮੈਂ ਵੀ 10 ਕਰਦੇ ਨੇ ਜਾਂ ਆਪਣੀ ਸੁਵਿਧਾ ਦੇ ਹਿਸਾਬ ਨਾਲ ਕਰਦੇ ਨੇ। ਅੱਛਾ, ਇਹਦੇ 'ਚ ਬ੍ਰਹਮਿੰਦਰਾ ਨੇ ਸੀਨੀਅਰ ਮੰਤਰੀ ਨੇ ਪੰਜਾਬ ਦੇ, ਉਹਨਾਂ ਦਾ ਵੀ ਇਸ ਦਲਿਤ ਵਾਲੇ ਮਾਮਲੇ 'ਤੇ, ਦਲਿਤ CM ਦੇ ਮਾਮਲੇ 'ਤੇ ਇੱਕ ਬਿਆਨ ਆ ਗਿਆ ਕਿ ਇਹ ਤਾਂ ਜੀ BJP ਬਾਰੇ ਉਹ ਅਟੈਕ ਕਰ ਰਹੇ ਆ ਕਿ BJP ਤਾਂ ਸਿਰਫ ਸ਼ੋਸ਼ੇ ਉਠਾ ਰਹੀ ਹੈ, ਹਾਸੋ ਹੀ ਨਹੀਂ ਗੱਲ ਹੈ, ਇਹ ਤਾਂ ਪਹਿਲੇ ਬਣਵਾ ਨਹੀਂ ਸਕੇ। ਤੁਸੀਂ ਇਹਨਾਂ ਦੇ ਕਿ ਬਿਆਨ ਨੂੰ ਕਿਵੇਂ ਦੇਖਦੇ ਆ? ਬੇਲੋੜੀ ਬਿਆਨਬਾਜ਼ੀ ਹੋ ਰਹੀ ਹੈ। ਅਸਲ 'ਚ ਕੀ ਹੈ, ਹਾਲਾਤ ਕਾਂਗਰਸ ਦੇ ਵੀ ਬਹੁਤ ਅੱਛੇ ਨਹੀਂ ਹੈ। ਅੱਜ ਹਾਲਤ ਇਹ ਹੈ ਕਿ ਕਾਂਗਰਸ ਪਾਰਟੀ ਦੇ ਜਿਹੜੇ ਲੋਕ ਹੈ ਜੀ ਉਹ ਅੱਜ ਮੰਤਰੀ ਜਾਂ MLA ਜਿਹੜੇ ਨੇ ਉਹ ਜਾ ਕੇ ਕੈਪਟਨ ਨੂੰ ਸਵਾਲ ਕਰ ਰਹੇ ਹੈ ਕਿ ਸਾਰਾ ਕੋਰਟ ਵਾਲੇ ਘਟਨਾ ਚੱਕਰ ਤੋਂ ਬਾਅਦ ਸਰਕਾਰ ਦਾ ਕੀ ਸਟੈਂਡ ਹੈ ਜੀ ਔਰ ਸਰਕਾਰ ਦੇ ਉੱਪਰ ਜਿਹੜੇ ਐਲੀਗੇਸ਼ਨ ਸਿੱਧੂ ਨੇ ਲਗਾ ਦਿੱਤੇ ਹੈ, ਖਾਸ ਤੌਰ 'ਤੇ ਨਸ਼ੇ ਵਾਲੇ ਮਾਮਲੇ ਨੂੰ ਲੈ ਕੇ ਜਿਸ ਕਿਸਮ ਦਾ ਸਿੱਧੂ ਨੇ ਖੁਲਾਸੇ ਕੀਤੇ ਹੈ ਜੀ, ਠੀਕ ਹੈ ਨਾ, ਉਹਦੇ ਵਿੱਚ ਚੱਲਦੇ ਜੋ ਸਾਰਾ ਕੁਛ ਸਾਹਮਣੇ ਆ ਰਿਹਾ ਉਹ 'ਚ ਕਾਂਗਰਸ ਦੇ ਵਿੱਚ ਬਹੁਤ ਜ਼ਿਆਦਾ ਉਥਲ ਪੁਥਲ ਹੈ, ਬਹੁਤ ਜ਼ਿਆਦਾ ਹਾਲਾਤ ਜਿਹੜੇ ਆ ਉਹ ਸੁਖਾਵੇਂ ਨਹੀਂ ਹੈ। ਕੱਲ੍ਹ ਮੈਂ ਦੇਖ ਰਿਹਾ ਸੀ ਕਿ ਸ਼ਮਸ਼ੇਰ ਸਿੰਘ ਦੁੱਲੋ ਵੀ ਸਟੇਟਮੈਂਟ ਦੇ ਰਹੇ ਸੀ ਜੀ, ਉਹ ਵੀ ਕਹਿ ਰਹੇ ਸੀ ਕਿ ਦੇਖੋ ਜੀ ਕੈਪਟਨ ਸਾਹਿਬ ਨੂੰ ਚਾਹੀਦਾ ਹੈ ਕਿ ਆਪਣੇ ਕੀਤੇ ਵਾਅਦੇ ਪੂਰੇ ਕਰਨ, ਨਹੀਂ ਤਾਂ ਲੋਕ ਸਾਨੂੰ ਆ ਕੇ ਪੁੱਛਦੇ ਸੀ ਕੀ ਜਵਾਬ ਦਈਏ ਜੀ। ਪ੍ਰਤਾਪ ਸਿੰਘ ਬਾਜਵਾ ਵੀ ਬਾਗੀ ਹੋਏ ਫਿਰਦੇ ਜੀ ਜੀ, ਔਰ ਕਾਂਗਰਸ ਪਾਰਟੀ ਦੇ ਵਿੱਚੋਂ ਬਹੁਤ ਸਾਰੇ ਐਸੇ ਲੋਕ ਹੈ, ਬਹੁਤ ਸਾਰੇ ਲੋਕ ਹੈ ਜਿਹੜੇ ਉਡਾਰੀਆਂ ਭਰਨ ਨੂੰ ਫਿਰਦੇ ਆ, ਉਹਨਾਂ ਕੋਈ ਨਾ ਕੋਈ ਆਪਣੀ ਨਵੀਂ ਸਿਆਸੀ ਜ਼ਮੀਨ ਤਲਾਸ਼ ਕਰ ਰਹੇ ਹੈ। ਔਰ ਕਾਂਗਰਸ ਪਾਰਟੀ ਦੇ ਜਿਹੜਾ ਇਹ ਕਾਰਜਕਾਲ ਗਿਆ, ਇਹ ਕਾਰਜਕਾਲ ਬਹੁਤ ਜ਼ਿਆਦਾ ਨਿਰਾਸ਼ ਕਰ ਦੇਣ ਵਾਲਾ ਕਾਰਜਕਾਲ ਰਿਹਾ, ਇਹਦੇ 'ਚ ਕੰਮ ਦੇ ਨਾਮ 'ਤੇ ਕੋਈ ਕੁਛ ਵੀ ਨਹੀਂ ਹੋਇਆ। ਔਰ ਮਤਲਬ ਕਿ ਉਹ ਗੱਲ ਕਰਤੀ ਜਿੱਦਾਂ ਹਰਿਆਣਾ ਦੇ ਵਿੱਚ ਇੱਕ MLA ਦੀ ਸੀਟ ਸੀ ਉਹ ਰਿਜ਼ਰਵ ਹੋ ਗਈ, ਜਿਹੜਾ ਕੈਂਡੀਡੇਟ ਲੱਭਿਆ ਉਸ ਕੈਂਡੀਡੇਟ ਨੂੰ ਜਿਤਾ ਦਿੱਤਾ, ਉਹ 5 ਸਾਲ ਵਾਪਸ ਹੀ ਨਹੀਂ ਗਿਆ ਜੀ, ਔਰ 5 ਸਾਲ ਬਾਅਦ ਜਦੋਂ ਦੁਬਾਰਾ ਚੋਣਾਂ ਆਈਆਂ ਤੇ ਉਹਨੂੰ ਲੋਕਾਂ ਨੇ ਘੇਰ ਲਿਆ, ਉਹ ਕਹਿਣ ਲੱਗਾ ਕਿ ਦੇਖੋ ਬਹਿਣੋ ਭਾਈਓ, ਮਾਣੇ ਕਿਸੇ ਕਾ ਕੁਛ ਅੱਛਾ ਨਹੀਂ ਕਿਉ ਪਰ ਮੰਨਣਾ ਕਿਸੇ ਕੋ ਬੁਰਾ ਵੀ ਨਹੀਂ ਕਿਉ। ਲੱਗਦਾ ਮੈਂ ਕੈਪਟਨ ਸਾਹਿਬ ਨੂੰ ਇਹੀ ਦਲੀਲ ਦੇਣੀ ਪਈ, ਇਹੋ ਦਲੀਲ ਦੇਣੀ ਪਈ, ਜਿਵੇਂ ਕਿਸੇ ਦਾ ਚੰਗਾ ਨਹੀਂ ਕੀਤਾ ਤਾਂ ਮੈਂ ਮਾੜਾ ਵੀ ਨਹੀਂ ਕੀਤਾ। ਅੱਛਾ, ਇਹ ਤਾਂ ਹੋ ਗਏ ਇਹਨਾਂ ਦੀ ਬਿਆਨਬਾਜ਼ੀ। ਸਾਡੇ ਦਰਸ਼ਕ ਇਹ ਜ਼ਰੂਰ ਜਾਣਨਾ ਚਾਹੁੰਦੇ ਹੁਣ ਵੀ ਜਿਹੜੀ BJP ਬਹੁਤ ਜ਼ਿਆਦਾ ਬੈਕਫੁੱਟ 'ਤੇ ਨਜ਼ਰ ਆ ਰਹੀ ਸੀ ਕੁਝ ਦਿਨ ਪਹਿਲੇ, ਹੁਣ ਉਹੋ ਜਿਹੇ ਹਾਲਾਤ ਜਿਹੜੇ ਆ ਅਕਾਲੀ ਦਲ ਦੇ ਵੀ ਬਣਦੇ ਨਜ਼ਰ ਆ ਰਹੇ ਆ, ਔਰ ਕਿਤੇ ਨਾ ਕਿਤੇ ਨਵੇਂ ਸਮੀਕਰਨ ਸਿੱਧੂ ਐਂਡ ਮਿਸਟਰ ਜਿਹੜੇ ਕੁੰਵਰ ਵਿਜੇ ਜੀ, ਇਹਨਾਂ ਦਾ ਵੀ ਇੱਕ ਸਮੀਕਰਨ ਤਿਆਰ ਹੋਣਾ ਸ਼ੁਰੂ ਹੋ ਗਿਆ। ਹੁਣ ਇਸ ਵੇਲੇ ਤੁਹਾਨੂੰ BJP ਦੇ ਜਿਹੜੇ ਹਾਲਾਤ ਹੈ ਜਾਂ ਉਹਨਾਂ ਦੀ ਜਿਹੜੀ ਅੰਦਰੂਨੀ ਸਿਆਸਤ ਹੈ ਉਹਦੀ ਕੀ ਕਨਸੋ ਹੈ, ਕੀ ਖਬਰਸਾਰ ਹੈ? ਜੇ ਦੇਖੋ ਇੱਕ ਗੱਲ ਮੈਂ ਪਹਿਲਾਂ ਕਹੀ ਹੈ ਕਿ ਸਿੱਧੂ ਦਾ ਤਾਂ ਕਾਂਗਰਸ ਵਿੱਚ ਸਮਝੋ ਪੱਤਾ ਸਾਫ਼ ਹੈ। ਅੱਛਾ, ਔਰ ਉਹਨੇ ਡੈਲੀਬਰੇਟਲੀ ਜੋ ਕੀਤਾ ਹੈ ਉਹਨੂੰ ਪਤਾ ਹੈ ਕਿ ਇਹ ਵੱਧ ਤੋਂ ਵੱਧ ਕੀ ਕਰ ਸਕਦੇ ਆ, ਮੈਨੂੰ ਸੈਕ ਕਰ ਸਕਦੇ ਆ, ਹੋ ਸਕਦਾ ਉਹ ਖੁਦ ਹੀ ਰਿਜ਼ਾਈਨ ਦੇ ਦੇਵੇ, ਕੋਈ ਵੱਡੀ ਗੱਲ ਨਹੀਂ ਹੈ ਜੀ। ਇਸ ਕਰਕੇ ਸਿੱਧੂ ਨੂੰ ਤੁਸੀਂ ਕਾਂਗਰਸ ਨਾਲ ਫਿਲਹਾਲ ਜੋੜ ਕੇ ਦੇਖਣਾ ਬੰਦ ਕਰ ਦਿਓ ਜੀ। ਰਹੀ ਗੱਲ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ, ਉਹ ਅਗਰ ਸਿਆਸਤ 'ਚ ਆਉਣ ਦੇ ਇੱਛੁਕ ਹੋਣਗੇ ਔਰ ਆਉਣਾ ਚਾਹਣਗੇ ਤਾਂ ਉਹਨਾਂ ਦੇ ਕੋਲ ਲੈ ਦੇ ਕੇ ਦੋ ਆਪਸ਼ਨਸ ਬਚਦੀਆਂ। ਕਾਂਗਰਸ 'ਚ ਜਾ ਨਹੀਂ ਸਕਦੇ, ਕਾਂਗਰਸ ਦੀ ਸਰਕਾਰ ਦੇ ਨਾਲ ਜੋ ਉਹਨਾਂ ਦਾ ਹਾਲ ਹੋਇਆ
जो एडे वे सीनियर आदमी की इस तरीके इंसल्ट कराई गई कि एडवोकेट जनरल भी मूँह घुंगड़िया पा के कोर्ट बैठा रहा और कोर्ट में उन्होंने कुमार विजय के प्रति कई तरह के एडवर्स कमेंट्स हुए और इस करके उन और उस सरकार दे विच वो अपनी आई पी एस की जॉब तो जो इस्तीफा दे रहा वो उस पार्टी में आएगा नहीं। रही गल अकाली दल की, रही गल अकाली दल की, तो अकाली दल के खिलाफ जांच कर रहे हैं, इस करके अकाली दल जाने का भी कोई चांस नहीं। शर्मा जी साढ़े दर्शकों को यह दसो कि जो बीजेपी का इस वे ढांचा आ प्रधान ने अश्विनी शर्मा उन्होंने कार्य प्रणाली या हुण तक की रणनीति उन्होंने किवें देखते हो तुसीं, उहदे मतलब कित्थे स्टैंड कर? अश्विनी शर्मा की कार्यप्रणाली तो बहुत नलायकां वाली रही है, किसी किसी काम की नहीं रही और उन्होंने MLA बाजार च नंगा करके मूँह काला करके कुटिया जाए दौड़ाया जाए और इस तरीके का जो एक्ट है, बीजेपी बहुत वड्डी पार्टी है, कोई एड्डी कोई रसगुल्ला नहीं है जो मूँह पा लिया जाए, पर इन्हें हिम्मत ही नहीं दिखाई लड़न की। इस बाद हुण गल आ रही है जी बहुजन समाज पार्टी जी है कि काफ़ी पंजाब दे विच सत्ता दे विच भाईवाली भी रही है, MLA उहदे चुने जाते रहे, काफ़ी वड्डा रुतबा रहा बहुजन समाज पार्टी का, तुहानूं की लगता आने वाली वोटां दे विच आने वाले समय च कुछ नवा उभार? बहुजन समाज पार्टी का रुतबा सी ना वो 92 सी जी जो उन्होंने 5-6 MLA चुने गए, उस तो बाद 97 दे विच आके कांशी राम जी ने जो शर्तां रखियां उहदे करके समझौता कोई नहीं हो सकिया और अल्टीमेटली अकाली दल मान नाल समझौता किया और 0 आंडा मिलिया। उस तो बाद तो लैके हुण तक जिन्ने भी इलैक्शन होए है बसपा वोट कटवा पार्टी के तौर पर तो जरूर सफल रही है जी, भी कोई ना कोई वोट कट के किसी की हार जिता इधर का उधर उल्टा दे, लेकिन अपने आप बसपा के कोई ताकत नहीं है कि वो सत्ता च आ सके जी, और ना ही कोई ऐसा समीकरण ऐसे भी नज़र आ रहा है कि बसपा के कोई भी पोलीटिकल पार्टी गठजोड़ करे। फिर पा ला के जी हुण सारिया पार्टियां किसी विरोध का सामना करना पै रहा, किसी के पब्लिक जी खुश नहीं है, किसी को कोई दिक्कत है, किसी कोई दिक्कत है, तो तुहानू की लगता कि यह कोई जोड़ तोड़ या गठजोड़ का कोई चलूगा सिस्टम आने वाले समय जा कोई पार्टी का कुछ लगती संभावना वा कोई लीडरशिप जी कुछ कर पाने समर्थ या तब्दीली दे कोई आसार किसी चीज़ के? देखो जी आम आदमी पार्टी जी है वो भी अपनी जमीन तलाश कर रही है जी पंजाब दे विच जी, लेकिन उन्होंने सब तो वड्डी समस्या है कि CM दे इशू दे उपर केजरीवाल जिहड़ा किसी दूसरे को बर्दाश्त नहीं कर सकता और यही मार पिछली बार पई सी, यही मार इन्हों इस वे है और कोई इन्हों को वड्डा लीडर नहीं, वड्डा चेहरा नहीं है जिन्हों अगे करके दिखा सकन कि असीं पंजाब दे विच देन आए हैं। हाँ दिल्ली का ट्रैक रिकॉर्ड मेरे को बड़ा शानदार है, दिल्ली किते कमां दी जिहड़ी डेल है वो पंजाब दे के इन्हां दा कुछ बन सकता है, पर फिर भी बनवाण वास्ते भी कोई ना कोई वड्डा चेहरा, कोई ना कोई वो चेहरा जिहड़ा खिचदा केंद्र है जिहदे ते लोकी जिन्हों देखण लई सुणन लई जा सकन, ऐसा चेहरा फिलहाल इन्हां कोल नहीं। मतलब तुहानूं लगदा दिल्ली वाले कमां दा जिहड़ा इत्थे प्रचार किया जा रहा एक कुछ ना कुछ इन्हां नूं जरूर फायदे च लैके जा सकदा, पर सरकार बनाउण दी पोजीशन च? देखो जी गल इह है कि दिल्ली दे जिहड़े सुधार है वो पंजाब के किन्ने लोगों ने जाके देखे या वॉच किए, प्रचार का एक अपनी लिमिटेशन होती है जी, प्रचार तो जो प्रचार का दौर होता है उदो प्रचार ये तो है नहीं कि कल्ली आम आदमी पार्टी करती होगी, प्रचार तो सारे पास होता है ठीक है ना, सो प्रचार के उस दौर कल्ले प्रचार के नाल सरकार नहीं बनती होंगी, प्रचार के नाल चेहरा आइडियोलॉजी वोटर खिंचन की शक्ति ये सारिया चीज़ों के फैक्टर जोड़े है इकट्ठे होकर काम करते। अज की तरीक पंजाब के सियासी हालात कितने मुकते? अज के पंजाब के सियासी हालात जोड़े है वो कांग्रेस और अकाली इन्हों लैस करके तो सारा कुछ सोचना हो तो उस लिहाज में सोचा जा सकता। मैं तुम्हें लगता है इन्हें दोनों सैटबैक लगन जा रही बहुत जबरदस्त। साढ़े गलबात करने बहुत बहुत धन्यवाद जी, इतने असं अपनी गलबात खत्म करते हैं, दर्शकों का बहुत बहुत शुक्रिया। सोनिहार।